सारे विद्यार्थियों को प्यार भरी सत श्री अकाल। अज आप पढ़ांगे श्री गुरु अमरदास जी। श्री गुरु अमरदास जी जिन्हां ने तीजे नानक जिवें रामकली महला तीजा आनंद महला तीजा यानी तीजे नानक है जो पर महला है जिहड़ा उह रचना प्रदर्शित करता है भई रचना इस गुरु की है। तीजे नानक श्री गुरु अमरदास जी इन्हां बारे आपां चर्चा करांगे। इन्हां दा जन्म है 1479 ईस्वी दे विच होया पिंड बासर के अमृतसर दे विच और ज्योति जोत समाए 1574 दे अंदर। इन्हां दा जिहड़ा जन्म स्थान है वह है पिंड बासर के। आ पिंड है जो अमृतसर जिले विच पैंदा है भाई। अमृतसर बासर के अमृतसर विच होया और इन्हां दे पिता का नाम है वह सी तेजपान। तेजपान जी ते माता का नाम सीगा सुलखणी। इन्हां दे चार बच्चे होए ने वह है मोहन मोहरी दानी दानी जी ते पानी जी। चार बच्चे हैं मोहन जी मोहरी जी मुंडे हैं दो और दो कुड़ियां बीबी दानी जी ते बीबी पानी जी। पहला एक इसी वैष्णो मध्य पुजारी सन। पहला वैष्णो मत दे विच इन्हां दी आस्था सी पहला, परंतु एक दिन इन्हां ने बीबी अमरों पासों गुरु नानक साहिब दी बाणी सुनी तां मन च बड़ी शांति आई। तां उन्हां ने बीबी अमरों तो पुछिया बाणी किंदी है, तां उन्हां ने कहा ये गुरु नानक साहिब दी बाणी है। ते उन्हां ने पुछिया इस समय उन्हां दी गद्दी उत्ते कौन विराजमान ने, तां उन्हां ने दस्या कि मेरे पिता जी बीबी अमरों के पिता जी श्री गुरु अंगद देव जी विराजमान ने। और बीबी अमरों से जेड़ी श्री गुरु अंगद देव जी दे भरा दे मुंडे दी करवाली सी। गुरु अंगद देव जी दे भरा दे मुंडे दी जीवन साथण सी बीबी अमरों। और ओ सवेरे अमृत वेले उठ के बाणी पढ़िया करदी सन। ते गुरु अंगद देव जी ने जदों अपनी नूह होगी रिश्ते दे विच ए बीबी अमरों तो बाणी सुनी तो उन्होंने मन में बड़ी ही शांति मिली और एक प्रकार की जग्यासा पैदा हुई कि उन्हें उस शख्सियत नाल मिलिया जाए जिन्हें आ बाणी रची है। जो उन्होंने बीबी अमरों तो पूछया तो बीबी अमरों ने गुरु साहब का नाम लिता श्री गुरु नानक देव जी। और उस समय उन्हों की गद्दी उत्ते विराजमान सीगे श्री गुरु अंगद देव जी। गुरु अमरदास जी जेड़े सन ओ गुरु अंगद देव जी विचों उम्र दे विच वड्डे सन, क्योंकि आपां इह देखदे हां कि श्री गुरु अंगद देव जी का जन्म है जेड़ा श्री गुरु अंगद देव जी दूजी पातशाही का जन्म है वह है 1504, जदों कि तीजी पातशाही का जन्म है गुरु अमरदास जी उन्हां दा जन्म है 1479। तो आपां देखदे हां उम्र दे विच वड्डे भी सीगे और रिश्ते विच भी की सी वह मुंडे वाले सीगे। ते उन्हां दे गुरु अंगद देव जी और गुरु अमरदास जी आपस च सगे लगदे सीगे। तां परंतु फिर भी जदों वह उन्होंने बाणी सुनी वह श्री गुरु अंगद देव जी दे नाल जुड़ गए। उन्हां ने एवें नहीं समझिया भाई आ मेरे सगा जी ने मैं इन्हां तो उम्र तो वड्डा है। ये सब चीज़ां पिछे छड़दे होए उन्होंने उन्होंने अपना गुरु धारिया, गुरु भगती कीती, गुरु प्रेम दे विच जुड़ के उन्होंने उस परमात्मा दे रंग दे विच रंग गए। और उन्हां दी अपार श्रद्धा भगती नूं वेखदे होए श्री गुरु अंगद देव जी ने जिहड़ी गुरता गद्दी है वह भी श्री गुरु अमरदास जी नूं सौंप दित्ती। हुण आपां देखदे हां पहले पातशाही है जिहड़े उन्हां दा जिहड़ा जन्म होया वह 1469 दे विच होया। देखिया जाए पहले पातशाह का जन्म कदों होया 1469, इस तो 10 साल बाद, इस तो
10 ਸਾਲਾਂ ਬਾਅਦ ਹੈ ਜਿਹੜੇ ਉਹ 1479 ਦੇ ਵਿੱਚ ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦਾ ਜਨਮ ਹੋਇਆ। ਇਹਨਾਂ ਦਾ 1504 ਸੀ ਵੀ ਉਮਰ ਦੇ ਵਿੱਚ ਕੀ ਹੈ ਵੱਡੇ ਵੱਡੇ ਸੀ, ਪਰੰਤੂ ਫਿਰ ਵੀ ਇਹਨਾਂ ਸਾਰੀਆਂ ਗੱਲਾਂ ਨੂੰ ਛੱਡਦੇ ਹੋਏ ਉਹ ਗੁਰੂ ਸਾਹਿਬ ਗੁਰੂ ਅੰਗਦ ਦੇਵ ਜੀ ਦੇ ਨਾਲ ਜੁੜੇ ਔਰ ਗੁਰੂ ਅੰਗਦ ਦੇਵ ਜੀ ਨੇ ਇਹਨਾਂ ਦੀ ਸਰਧਾ ਨੂੰ ਵੇਖਦੇ ਹੋਏ ਜਿਹੜੇ ਤੀਜਾ ਗੱਦੀ ਨਿਸ਼ੀਨ ਹੈ ਉਹ ਸ੍ਰੀ ਗੁਰੂ ਅਮਰਦਾਸ ਜੀ ਨੂੰ ਜਿਹੜੀ ਹੈ ਉਹ ਗੁਰਤਾ ਗੱਦੀ ਸੌਂਪੀ। ਹੋਰ ਸ੍ਰੀ ਗੁਰੂ ਅਮਰਦਾਸ ਜੀ ਹੈ ਜੋਤੀ ਜੋਤ ਸਮਾਏ 1574 ਦੇ ਅੰਦਰ, 1574 ਚ ਇਹ ਜੋਤੀ ਜੋਤ ਸਮਾਏ। ਕਾਫੀ ਉਮਰ ਹੈ ਇਹਨਾਂ ਨੇ ਲਿੱਤੀ ਸੀ, ਪਰੰਤੂ ਜੇ ਗੱਲ ਕੀਤੀਏ ਗੱਲ ਕਰੀਏ ਗੁਰਤਾ ਗੱਦੀ ਕਦੋਂ ਮਿਲੀ, ਗੁਰਤਾ ਗੱਦੀ ਕਦੋਂ ਮਿਲੀ ਤਾਂ ਇਹ ਆਪਾਂ ਨੂੰ ਯਾਦ ਕਰਨ ਦੀ ਲੋੜ ਹੀ ਨਹੀਂ ਹੈ। ਜਦੋਂ ਆਪਾਂ ਨੂੰ ਪਤਾ ਹੈ ਕਿ 1552 ਚ ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾ ਗਏ ਤਾਂ ਇਹਨਾਂ ਨੂੰ ਕੀ ਹੈ ਕਿ ਗੁਰਤਾ ਗੱਦੀ ਮਿਲ ਗਈ। ਤਾਂ ਕਈ ਵਾਰ ਇਹ ਕੁਐਸਚਨ ਆਉਂਦਾ ਕਿੰਨੀ ਉਮਰ ਚ ਮਿਲੀ ਕਦੋਂ ਮਿਲੀ, ਤੇ ਇਹ ਆਪਾਂ ਨੂੰ ਕੀ ਹੈ ਕਿ ਯਾਦ ਕਰਨ ਦੀ ਲੋੜ ਨਹੀਂ ਹੈ। ਜੇ ਕੁਐਸਚਨ ਇਹ ਆਪਾਂ ਨੂੰ ਯਾਦ ਹੀ ਹੈ ਗੁਰਤਾ ਗੱਦੀ ਮਿਲੀ 1552 ਦੇ ਅੰਦਰ, ਠੀਕ ਹੈ, ਕਿਉਂਕਿ ਜੋਤੀ ਜੋਤ ਸਮਾਉਣ ਦਾ ਸਮਾਂ ਆਪਾਂ ਨੂੰ ਯਾਦ ਹੈ 1552 ਦੇ ਅੰਦਰ। ਉਸ ਸਮੇਂ ਉਮਰ ਕੀ ਸੀ, ਉਸ ਸਮੇਂ ਉਮਰ ਕੀ ਸੀ, ਆਪਾਂ ਕੀ ਕਰਾਂਗੇ ਇਹਦੇ ਵਿੱਚੋਂ ਆ ਘਟਾ ਦਾਂਗੇ। ਜਦੋਂ ਆਪਾਂ ਇਸ ਵਿੱਚੋਂ ਆ ਘਟਾਵਾਂਗੇ ਤਾਂ ਉਮਰ ਆਏਗੀ 73 ਸਾਲ, ਤੇ ਉਮਰ ਕਿੰਨੀ ਸੀ 73 ਸਾਲ, ਕਿਉਂਕਿ ਬਹੁਤ ਵੱਡੀ ਉਮਰ ਦੇ ਅੰਦਰ ਇਹਨਾਂ ਨੂੰ ਗੁਰਤਾ ਗੱਦੀ ਮਿਲੀ ਸੀ। ਤਾਂ ਕਰਕੇ ਇਹ ਚੀਜ਼ਾਂ ਆਪਾਂ ਨੂੰ ਯਾਦ ਕਰਨ ਦੀ ਲੋੜ ਨਹੀਂ ਹੈ। ਜਿਹੜੀ ਚੀਜ਼ ਆਪਾਂ ਨੂੰ ਯਾਦ ਹੈ ਆਪਾਂ ਉਸੀ ਗਿਆਨ ਦੀ ਵਰਤੋਂ ਕਰੀਏ, ਔਰ ਉਸ ਗਿਆਨ ਦੀ ਵਰਤੋਂ ਦੇ ਨਾਲ ਕੀ ਹੈ ਕਿ ਅਗਲੀ ਸਾਰੀਆਂ ਚੀਜ਼ਾਂ ਹੈ ਉਹ ਆਪਾਂ ਜੇ ਬਿਲਕੁਲ ਸਟੀਕ ਹੈ ਉਹ ਕੱਢ ਸਕੀਏ। ਅਤੇ ਇਸ ਤਰੀਕੇ ਨਾਲ ਆਪਾਂ ਨੂੰ ਪਤਾ ਲੱਗ ਗਿਆ, ਬਹੁਤ ਘੱਟ ਚਾਂਸ ਹੁੰਦੇ ਆ ਵੀ ਇਸ ਤਰੀਕੇ ਦੇ ਸਵਾਲ ਆਉਣ, ਪਰੰਤੂ ਆਪਾਂ ਨੂੰ ਇਸ ਬਾਰੇ ਚਾਨਣਾ ਹੈ, ਉਹ ਪਾਉਣਾ ਜ਼ਰੂਰੀ ਹੈ, ਪਤਾ ਹੋਣਾ ਚਾਹੀਦਾ। ਸ੍ਰੀ ਗੁਰੂ ਅਮਰਦਾਸ ਜੀ ਨੇ ਕੀ ਸੀ ਆਪਣੇ ਜੀਵਨ ਦੇ ਵਿੱਚ, ਉਹਨਾਂ ਨੇ 22 ਮੰਜੀਆਂ ਦੀ ਸਥਾਪਨਾ ਕੀਤੀ, 22 ਮੰਜੀਆਂ ਦੀ ਸਥਾਪਨਾ ਕੀਤੀ। ਕਹਿਣ ਦਾ ਭਾਵ ਕਿ 22 ਥਾਵਾਂ ਦੇ ਉੱਤੇ, 22 ਥਾਵਾਂ ਦੇ ਉੱਤੇ ਆਪਣੇ ਪ੍ਰਚਾਰਕ ਪ੍ਰਤੀਨਿਧੀ ਭੇਜੇ, ਇੱਕ ਪ੍ਰਕਾਰ ਦੀ ਇਹਨੂੰ ਮਸੰਦ ਪ੍ਰਥਾ ਵੀ ਕਹਿੰਦੇ ਹੈ, ਉਹ ਸ਼ੁਰੂ ਕੀਤੀ। 22 ਥਾਵਾਂ ਦੇ ਉੱਤੇ 22 ਅਜੇ ਪੀਠ ਸਥਾਪਿਤ ਕੀਤੇ, ਉੱਥੇ ਆਪਣੇ ਪ੍ਰਚਾਰਕ ਪ੍ਰਤੀਨਿਧੀ ਗੁਰਮਤ ਦਾ ਪ੍ਰਚਾਰ ਕਰਨ ਲਈ ਭੇਜੇ, ਜਿਨ੍ਹਾਂ ਨੂੰ ਕਿ ਮਸੰਦ ਆਖਦੇ ਸੀ। ਧੀਰੇ ਧੀਰੇ ਆ ਜਿਹੜੇ ਮਸੰਦ ਸੀ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਵਿਕਾਰ ਆ ਗਏ, ਔਰ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦਾ ਨਾਸ ਕੀਤਾ, ਘਾਣ ਕੀਤਾ। ਜਿਹੜੀ ਮਸੰਦ ਵਿਕਾਰਾਂ ਦੇ ਨਾਲ ਗ੍ਰਸਤ ਸੀ ਔਰ ਤਰ੍ਹਾਂ ਤਰ੍ਹਾਂ ਦੇ ਕਾਮ ਕ੍ਰੋਧ ਲੋਭ ਅਹੰਕਾਰ 'ਚ ਭਿੱਜੇ ਹੋਏ ਸੀ, ਔਰ ਇਸ ਜਿਹੜੀ ਪੀਠ ਹੈ ਉਹਦਾ ਗਲਤ ਇਸਤੇਮਾਲ ਕਰ ਰਹੇ ਸੀ, ਉਹਨਾਂ ਸਾਰਿਆਂ ਦਾ ਸਰਵਨਾਸ਼ ਹੈ ਜਿਹੜਾ ਨਾਸ ਕੀਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਪਰੰਤੂ ਇੱਥੇ ਜਿਹੜੀ ਗੋਲਣ ਵਾਲੀ ਗੱਲ ਹੈ ਉਹ ਆ ਹੈ ਕਿ 22 ਮੰਜੀਆਂ ਦੀ ਸਥਾਪਨਾ ਹੈ ਜਿਹੜੀ, 22 ਮੰਜੀਆਂ ਦੀ ਸਥਾਪਨਾ ਅਗਰ ਕਹਿ ਲਈਏ ਪ੍ਰਚਾਰਕ ਪ੍ਰਤੀਨਿਧੀ ਪ੍ਰਚਾਰਕ ਪ੍ਰਤੀਨਿਧ ਜਿਹੜੇ ਉਹ ਉੱਥੇ ਭੇਜਿਆ ਉਹਨਾਂ ਨੇ, ਉੱਥੋਂ ਕੀ ਕਹਿੰਦੇ ਆ ਕਿ ਪ੍ਰਚਾਰ ਕੀਤਾ, ਗੁਰਮਤ ਦਾ ਪ੍ਰਚਾਰ ਕੀਤਾ ਤਾਂ ਕਿ ਗੁਰਮਤ ਦਾ ਪ੍ਰਚਾਰ ਹੋ ਸਕੇ। ਇਸ ਪ੍ਰਕਾਰ ਗੁਰਮਤ ਦੇ ਪ੍ਰਚਾਰ ਫੈਲਾਓ ਲਈ ਉਹਨਾਂ ਨੇ ਇੱਕ ਇਹ ਪ੍ਰਯਾਸ ਕੀਤਾ, ਜਿਹੜਾ ਉਹਨਾਂ ਦੇ ਸਮੇਂ ਤਾਂ ਕਾਫੀ ਸਫਲ ਰਿਹਾ, ਪਰੰਤੂ ਬਾਅਦ 'ਚ ਕੀ ਕਹਿੰਦੇ ਆ ਕਿ ਵਿਕਾਰ ਆ ਗਏ। ਔਰ ਇਹਨਾਂ ਨੇ ਗੋਇੰਦਵਾਲ ਸਾਹਿਬ ਹੈ ਉਹਦੀ ਸਥਾਪਨਾ ਕਰਾਈ ਬਈ, ਗੋਇੰਦਵਾਲ ਸਾਹਿਬ ਦੀ। ਤੇ 84 ਪੌੜੀਆਂ ਵਾਲੀ ਬੌਲੀ ਸਾਹਿਬ, 84 ਪੌੜੀਆਂ ਵਾਲੀ ਬੌਲੀ, 84 ਪੌੜੀਆਂ ਵਾਲੀ ਬੌਲੀ ਹੈ ਜਿਹੜਾ ਉਹਦਾ ਨਿਰਮਾਣ ਕਰਵਾਇਆ ਸ੍ਰੀ ਗੁਰੂ ਅਮਰਦਾਸ ਜੀ ਨੇ। ਹੁਣ ਕੀ ਹੈ ਕਿ ਬੌਲੀ ਕੀ ਹੁੰਦਾ, ਵੈਸੇ ਆਪਾਂ ਨੂੰ ਪਤਾ ਹੀ ਹੋਊਗਾ, ਪਰੰਤੂ ਮੈਂ ਦੱਸ ਦੇਣਾ ਬੌਲੀ ਕੀ ਹੁੰਦਾ। ਇੱਕ ਪ੍ਰਕਾਰ ਦਾ ਖੂਹ ਹੁੰਦਾ, ਉਹਦੇ ਵਿੱਚੋਂ ਪਾਣੀ ਕੱਢਿਆ ਜਾਂਦਾ, ਪਰੰਤੂ ਇਹ ਜਿਹੜਾ ਇਹਦੀ ਜਿਹੜੀ ਬਣਤਰ ਹੁੰਦੀ ਹੈ ਉਹ ਇਸ ਪ੍ਰਕਾਰ ਹੁੰਦੀ ਹੈ ਕਿ ਪੇੜੀਆਂ ਹੁੰਦੀਆਂ, ਅਤੇ ਜਿਹੜੀ ਆਹ ਬੌਲੀ ਹੈ ਇਸ ਵਿੱਚ ਕਿਸੇ 84 ਪੌੜੀਆਂ ਸੀ, ਐਵੇਂ ਕਰਕੇ 84 ਪੌੜੀਆਂ ਬਣੀਆਂ ਹੋਈਆਂ, ਐਵੇਂ ਕਰਦੇ ਕਰਦੇ ਪੌੜੀਆਂ ਤੋਂ ਉੱਤਰਦਾ ਬੰਦਾ ਸਿੱਧਾ ਕੀ ਹੈ ਕਿ ਉੱਥੇ ਪਾਣੀ ਕੋਲ ਪਹੁੰਚ ਜਾਂਦਾ ਹੈਗਾ, ਜਿੱਥੋਂ ਕਿ ਥੱਲੋਂ ਜਿਹੜਾ ਖੂਹ ਹੈ ਉਹ ਸਿੱਧਾ ਐਵੇਂ ਪੱਟਿਆ ਜਾਂਦਾ ਹੈ, ਉਸ ਵਿੱਚ ਬਾਲਟੀ ਉਤਾਰੀ ਜਾਂਦੀ ਹੈ। ਪਰੰਤੂ ਜਿਹੜੀ ਬੌਲੀ ਹੈ ਉਸ ਦੇ ਅੰਦਰ ਕੀ ਹੁੰਦਾ ਕਿ ਪਹਿਲਾਂ ਇੱਕ ਪ੍ਰਕਾਰ ਦਾ, ਯਾਨੀ ਕਿ ਆਪਾਂ ਪੇੜੀ ਦਰ ਪੇੜੀ ਐਵੇਂ ਵੱਡਾ ਸਾਰਾ ਥਾਂ ਪੱਟਿਆ ਜਾਂਦਾ, ਔਰ ਉਸ ਵਿੱਚ ਪੇੜੀ ਰਾਹੀਂ
एक पेड़ी दूजी पेड़ी पेड़ी राही थले नूं जांदे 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 अखीर दे विच एक लंबा यानी कि एवें रास्ता और थले नूं एवें पेंडा तय किया जाता है। थले नूं 84 पौड़ियां उतरिया हुई है और उत्थे 84 पौड़ियां उतरन तो बाद जिहड़ा पानी हैगा वह हैगा उत्थे तुसीं पानी पीओ। उस समय की सी उस समय उस एरिए दे विच पानी की कमी सी और श्री गुरु अमरदास जी ने जिहड़े कि विद्वान सन उन्होंने इस गल का पता सी और उन्होंने वह थान जिहड़ी है सिलैक्ट की और उस थान ते बौली का निर्माण कराया 84 पौड़ियां जिंदे विच है। तुसीं उह 84 पौड़ियां तो आपां कई कई लोग उत्थे गए भी होणे हैं उस 84 पौड़ियां तो आपां उतर के जाने तां अगे मिठा पानी आपां नूं मिलदा है तां उत्थों लोग की है पानी भर भर के वापस उत्ते आ जाया करते सी। ए जी एक व्यवस्था उन्होंने की सी बौली साहब जिथे हुण गुरद्वारा भी बनिया होया है। तो इन्होंने की किया इस दे नाल नाल जाति प्रथा का भी खंडन किया है भाई, जाति प्रथा का भी खंडन किया है। जाति प्रथा होगी, परदा प्रथा होगी, सती प्रथा होगी, जाति प्रथा का खंडन किया है, खंडन किया इन्होंने। और इन्होंने शब्द भी है जात का गर्व ना करियो कोई ब्रह्म बिंदे सो ब्राह्मण होई। भाई जात का किसी को भी गमान या गर्व नहीं करना चाहिए, जेड़ा उस ब्रह्म ने उस परमात्मा ने जेड़े बनाए है वही ब्रह्मजन ने, वही ब्रह्मजन ने ते परमात्मा का बनाया होया हर एक मनुख है जेड़ा वो उच्चा सुच्चा है चंगा है। आपां परमात्मा दे बनाए हुए मनुख नूं जात दे आधार ते वंड के उस दे नाल किसी प्रकार का वैर भाव या नीवा वर्तारा नहीं कर सकते। तो जाति प्रथा का इन्होंने खंडन किया भाई। उस तो बाद सती प्रथा, सती प्रथा सब नूं पता ही है भाई, घरवाला मरण तो बाद ओनू नान सती कर दिता जांदा सी, परंतु गुरु साहब ने कहा सतिया एह ना आखियन जो मड़िया लग जलन, नानक सतिया जानिए जो बिरहा चोट मरन। भाई सती ओ नहीं है जेड़ी कि अपने जीवन साथी दे नाल सती हो जाती है, बल जाना आत्महत्या कर लाना, ए सती दी अवस्था नहीं है, सती नहीं है। सती ओ है जेड़ी बिरह दी चोट मरे। इत्थे इसनू अध्यात्मक रंगण दिता गया है और गुरु साहब ने यह समझाया है कि आपां जे सती होना है तो उस परमात्मा लई बिरह दे विच सती होना है। भाई बिरह दे विच बलना है, आपां उस अग विच बल के नहीं मरना, आपां नू बिरह दे विच बलना है और वह बिरह उस परमात्मा दे विछोड़े उस परमात्मा दे बिरह नू समझना है और उस दा नाम लैंदे होए ध्यानदे होए आपां उस परम पिता परमात्मा दे नाल जुड़ना है। इस तरीके नाल उन्होंने दसिया कि आपां नू सती होण दी बजाए असली सती वह है जिहड़ी परमात्मा दे वियोग दे बिरह दे विच तड़फदी हैगी है, वह असली सती है। बई सती प्रथा का खंडन किया, बई जनानी है वह सती ना होवे, वह परमात्मा का नाम लेवे। उन्होंने छूआ छात का भी विरोध किया। बई गुरु अमरदास जी दीआं रचनावां दी गल कीती जावे तां 18 रागां दे विच 885 शब्द ते श्लोक ने, 18 रागां च 885 ਸਲੋਕ ਤੇ ਸ਼ਬਦ ਹੈ ਬਈ। ਸਲੋਕ ਕਹਿ ਲਓ ਸ਼ਬਦ ਕਹਿ ਲਓ ਸਭ ਸ਼ਾਮਿਲ ਹੈ। ਆ ਰਤਨ ਸਿੰਘ ਜੱਗੀ ਹੈ ਜਿਹੜਾ ਉਸਨੇ ਆ ਗੱਲ ਕਹੀ ਹੈ 885 ਸਲੋਕ ਤੇ ਸ਼ਬਦ ਦੀ ਸ਼ਾਮਿਲ ਨੇ ਔਰ 18 ਰਾਗਾਂ 'ਚ ਬਾਣੀ ਲਿਖੀ ਹੈ। ਇਹੀ ਆਪਣੇ ਰਾਜਸਥਾਨ ਬੋਰਡ ਦੀ ਜਿਹੜੀ ਕਿਤਾਬ ਹੈ ਉਸਦੇ 'ਚ ਵੀ 18 ਰਾਗਾਂ ਦੇ ਰੱਖੀ ਹੈ ਅਤੇ 18 ਰਾਗਾਂ ਨੇ ਔਰ ਇਹਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਅਗਰ ਆਪਾਂ ਗੱਲ ਕਰ ਲਈਏ ਕਿਉਂਕਿ ਗੁਰੂ ਨਾਨਕ ਸਾਹਿਬ ਦੀ ਕਿੰਨੀਆਂ ਰਾਗਾਂ 19 ਰਾਗਾਂ 19 ਰਾਗਾਂ 'ਚ ਗੁਰੂ ਨਾਨਕ ਸਾਹਿਬ ਨੇ ਬਾਣੀ ਲਿਖੀ ਹੈ, 18 ਰਾਗਾਂ 'ਚ ਗੁਰੂ ਅਮਰਦਾਸ ਜੀ ਨੇ ਬਾਣੀ ਲਿਖੀ ਹੈ। ਗੁਰੂ ਨਾਨਕ ਸਾਹਿਬ ਦੀ 19 ਰਾਗ ਦੇ ਵਿੱਚੋਂ ਜੇ ਇੱਕ ਰਾਗ ਤੁਖਾਰੀ ਅਗਰ ਆਪਾਂ ਘਟਾ ਦੇਈਏ ਤਾਂ ਉਸ ਤੋਂ ਬਾਅਦ ਜਿਹੜੀਆਂ 18 ਰਾਗਾਂ ਬਚਦੀਆਂ ਨੇ ਉਹ ਗੁਰੂ ਅਮਰਦਾਸ ਜੀ ਦੀਆਂ ਹੋਰ ਗੁਰੂ ਨਾਨਕ ਦੇਵ ਜੀ ਦੀਆਂ ਇੱਕੋ ਜਿਹੀਆਂ ਨੇ। ਆਪਾਂ ਜਦੋਂ ਆਹ 19 ਰਾਗਾਂ ਯਾਦ ਕਰ ਲਈਆਂ ਆਪਾਂ ਨੂੰ ਪਤਾ ਲੱਗ ਗਿਆ ਅਤੇ ਇਹਦੇ ਵਿੱਚੋਂ ਤੁਖਾਰੀ ਘਟਾ ਦਿਓ ਕਿਉਂਕਿ ਤੁਖਾਰੀ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਤਾਂ ਬਾਣੀ ਲਿਖੀ ਹੈ ਪਰੰਤੂ ਗੁਰੂ ਅਮਰਦਾਸ ਜੀ ਨੇ ਬਾਣੀ ਨਹੀਂ ਲਿਖੀ। ਬਾਕੀ ਜਿਹੜੀਆਂ ਸਾਰੀਆਂ ਰਾਗਾਂ ਹੈ 18 ਰਾਗਾਂ
ਉਹ ਗੁਰੂ ਨਾਨਕ ਦੇਵ ਜੀ ਦੀਆਂ ਤੇ ਗੁਰੂ ਅਮਰਦਾਸ ਜੀ ਦੀਆਂ ਸਮਾਨ ਨੇ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਆਨੰਦ ਸਾਹਿਬ ਦੀ ਬਾਣੀ ਦੀ। ਆਨੰਦ ਸਾਹਿਬ ਇਹਦੇ 40 ਪੌੜੀਆਂ ਨੇ, ਪੌੜੀਆਂ 40 ਹੈਗੀਆਂ। ਹੋਰ ਆ ਜੋ ਹੈ ਪ੍ਰਬੰਧ ਕਾਵ ਦਾ ਨਮੂਨਾ ਹੈ, ਪ੍ਰਬੰਧ ਕਾਵ ਦਾ ਨਮੂਨਾ ਹੈ। ਪ੍ਰਬੰਧ ਕਾਵ ਦੇ ਅੰਦਰ ਕੀ ਹੁੰਦਾ ਹੈ, ਜਿਹੜੇ ਵਿਚਾਰ ਹੁੰਦੇ ਨੇ ਉਹ ਇੱਕ ਦੂਜੇ ਨਾਲ ਜੁੜੇ ਹੁੰਦੇ ਨੇ। ਤਾਂ ਇਹ ਕੀ ਹੈ, ਪ੍ਰਬੰਧ ਕਾਵ ਹੈ। ਇਸ ਦੇ ਵਿੱਚ ਵੀ ਜਿਹੜੇ ਵਿਚਾਰ ਨੇ ਉਹ ਇੱਕ ਦੂਜੇ ਨਾਲ ਜੁੜੇ ਹੋਏ ਨੇ। ਤੇ ਇਸ ਦੇ ਵਿੱਚ ਗੁਰੂ ਦੀ ਸਹਾਇਤਾ ਨਾਲ ਪਰਮਾਤਮਾ ਦੀ ਪ੍ਰਾਪਤੀ ਦੀ ਗੱਲ ਕੀਤੀ ਗਈ ਹੈ। ਇਹਦਾ ਜਿਹੜਾ ਵਿਸ਼ਾ ਹੈ, ਗੁਰੂ ਦੀ ਸਹਾਇਤਾ ਨਾਲ ਪਰਮਾਤਮਾ ਦੀ ਪ੍ਰਾਪਤੀ ਗੁਰੂ ਦੀ ਸਹਾਇਤਾ ਨਾਲ ਪਰਮਾਤਮਾ ਦੀ ਪ੍ਰਾਪਤੀ ਦੀ ਗੱਲ ਇਹਦੇ ਵਿੱਚ ਕੀਤੀ ਗਈ ਹੈ। ਜਿਵੇਂ ਬਾਣੀ ਸ਼ੁਰੂ ਹੁੰਦੀ ਹੈ ਉਸ ਵਿੱਚ ਆਉਂਦਾ ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓਂਕਾਰ ਸਤਿਗੁਰ ਪ੍ਰਸਾਦ, ਆਨੰਦ ਭਿਆ ਮੇਰੀ ਮਾਏ ਸਤਿਗੁਰ ਤਪਾ, ਸਤਿਗੁਰ ਤਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਜੇ ਮੈਂ ਸੱਚਾ ਗੁਰੂ ਪਾ ਲਿਆ, ਹੋਰ ਸੱਚੇ ਗੁਰੂ ਦੇ, ਫਿਰ ਅੱਗੇ ਜਾ ਕੇ ਜਿਹੜਾ ਬਾਣੀ ਦਾ ਵਿਸ਼ਾ ਹੈ ਗੁਰੂ ਦੇ, ਗੁਰੂ ਦੀ ਉਸਤਤ ਕੀਤੀ ਗਈ ਹੈ, ਹੋਰ ਗੁਰੂ ਦੀ ਸਹਾਇਤਾ ਦੇ ਨਾਲ ਉਸ ਪਰਮਾਤਮਾ ਦੀ ਪ੍ਰਾਪਤੀ ਦੀ ਗੱਲ ਹੈ ਜਿਹੜੀ ਉਹ ਇਸ ਵਿੱਚ ਕੀਤੀ ਗਈ ਹੈ। ਹੋਰ ਜਦੋਂ ਵੀ ਭਾਵੇਂ ਖੁਸ਼ੀ ਹੋਵੇ ਭਾਵੇਂ ਗਮੀ ਹੋਵੇ, ਉਸ ਸਮੇਂ ਜਦੋਂ ਪਾਠ ਰੱਖੀਏ, ਭਾਵੇਂ ਪਾਠ ਦਾ ਭੋਗ ਹੋਵੇ, ਪਾਠ ਰੱਖੀਏ, ਕੋਈ ਵੀ ਮੌਕਾ ਹੋਵੇ, ਉਸ ਸਮੇਂ ਅਨੰਦ ਸਾਹਿਬ ਦਾ ਪਾਠ ਹੈ ਜਿਹੜਾ ਉਹ ਪੜ੍ਹਿਆ ਜਾਂਦਾ ਹੈ। ਹੋਰ ਆਪਾਂ ਨੂੰ ਪਤਾ ਵੀ ਲੱਗ ਜਾਂਦਾ ਬਈ ਅਨੰਦ ਸਾਹਿਬ ਦਾ ਪਾਠ ਹੈ ਜਿਹੜਾ ਉਹ ਸ਼ੁਰੂ ਹੋ ਗਿਆ, ਬਈ ਹੁਣ ਭੋਗ ਪੈਣ ਵਾਲਾ ਹੈ, ਜਲਦੀ ਤੋਂ ਜਲਦੀ ਜਾਓ ਉੱਥੇ ਮੱਥਾ ਟੇਕੋ ਅਤੇ ਉਸ ਤੋਂ ਬਾਅਦ ਲੰਗਰ ਪਾਣੀ ਚੱਲੇਗਾ। ਪਰੰਤੂ ਆਪਾਂ ਨੂੰ ਉਸ ਤੋਂ ਪਹਿਲਾਂ ਹੀ ਜੁੜ ਜਾਣਾ ਚਾਹੀਦਾ ਹੈਗਾ ਅਨੰਦ ਸਾਹਿਬ ਦੇ ਪਾਠ ਤੋਂ ਪਹਿਲਾਂ ਹੀ, ਕਿਉਂਕਿ ਜਿੰਨਾ ਨਾਮ ਲਿੱਤਾ ਜਾਵੇ ਉਨਾ ਫਾਇਦਾ ਹੈ। ਅਤੇ ਇਹ ਤਾਂ ਇੱਕ ਵੱਖਰੀ ਗੱਲ ਸੀ, ਪਰੰਤੂ ਜੇ ਗੱਲ ਕਰੀਏ ਅਨੰਦ ਸਾਹਿਬ ਦੀ, ਤਾਂ ਹਰ ਮੌਕੇ 'ਤੇ ਜਦੋਂ ਵੀ ਪਾਠ ਰੱਖਿਆ ਜਾਵੇਗਾ ਉਸ ਸਮੇਂ ਭਾਵੇਂ ਭੋਗ ਹੋਵੇ, ਅਨੰਦ ਸਾਹਿਬ ਦੀ ਬਾਣੀ ਹੈ ਜਿਹੜੀ ਉਹ ਗਾਈ ਜਾਂਦੀ ਹੈ, ਪੜ੍ਹੀ ਜਾਂਦੀ ਹੈ। ਅਤੇ ਇਸ ਦੇ ਵਿੱਚ ਕੀ ਹੈ ਕਿ ਜਿਹੜਾ ਕੇਂਦਰੀ ਚਿੰਨ੍ਹ ਹੈ ਉਹ ਬਣ ਜਾ ਰਿਹਾ ਹੈ ਬਈ, ਕੇਂਦਰੀ ਚਿੰਨ੍ਹ ਹੈ ਉਹ ਹੈ ਵਣਜਾਰਾ। ਵਣਜਾਰਾ ਮਨ ਵਪਾਰੀ, ਹਰ ਰਾਸ ਮੇਰੀ ਮਨ ਵਣਜਾਰਾ, ਬਈ ਹਰ ਰਾਸ ਉਹ ਪਰਮਾਤਮਾ ਮੇਰੀ ਪੂੰਜੀ ਹੈ, ਔਰ ਮੇਰਾ ਮਨ ਹੈ ਉਹ ਵਣਜਾਰਾ ਹੈ, ਵਪਾਰੀ ਹੈ। ਇਸ ਵਪਾਰੀ ਮਨ ਨੇ ਅਗਰ ਕਿਸੇ ਕੋਈ ਪੂੰਜੀ ਇਕੱਠੀ ਕਰਨੀ ਹੈ ਤਾਂ ਉਹ ਪਰਮਾਤਮਾ ਦੇ ਨਾਮ ਦੀ ਪੂੰਜੀ ਇਕੱਠੀ ਕਰਨੀ ਹੈ। ਇਹ ਇਸ ਦੇ ਵਿੱਚ ਕੇਂਦਰੀ ਚਿੰਨ੍ਹ ਹੈ, ਜਿਹੜਾ ਕਿ ਵਣਜਾਰਾ ਵਪਾਰੀ ਉਸ ਪਰਮਾਤਮਾ ਦੇ ਨਾਮ ਦੀ ਪੂੰਜੀ ਇਕੱਠੀ ਕਰਨ ਦੀ ਇਸ ਵਿੱਚ ਗੱਲ ਕੀਤੀ ਗਈ ਹੈ। ਹੋਰ ਇਹਦੀ ਜਿਹੜੀ ਸੁਰ ਹੈ ਉਹ ਸੰਬੋਧਨੀ ਸੁਰ ਹੈ ਬਈ, ਸੰਬੋਧਨੀ ਸੁਰ ਹੈ। ਗੁਰੂ ਅਮਰਦਾਸ ਜੀ ਨੇ ਇਸ ਵਿੱਚ ਸੰਬੋਧਨ ਕੀਤਾ ਗਿਆ ਹੈ, ਜਿਵੇਂ ਦੇਖੋ ਇਹ ਮਨ ਮੇਰਿਆ, ਮਨ ਨੂੰ ਸੰਬੋਧਨ, ਇਹ ਮਨ ਮੇਰਿਆ, ਫਿਰ ਉਸ ਤੋਂ ਬਾਅਦ ਅੱਖਾਂ ਨੂੰ ਸੰਬੋਧਨ, ਇਹ ਨੇਤਰੋ ਮੇਰੇ ਹੋ, ਫਿਰ ਜੀਵ ਨੂੰ ਸੰਬੋਧਨ, ਇਹ ਰਸਨਾ ਤੂੰ ਅੰਦਰਸ ਰਾਚ ਰਹੀ, ਫਿਰ ਕੰਨਾਂ ਨੂੰ ਇਹ ਸਵਰਣੋ ਮੇਰੇ ਹੋ ਸੱਚਾ ਸੁਣਨੇ ਨੂੰ ਪਠਾਏ, ਬਈ ਤੁਸੀਂ ਕੀ ਕਰਨਾ, ਸੱਚਾ ਨਾਮ ਸੁਣਨਾ, ਫਿਰ ਸਰੀਰ ਨੂੰ ਸੰਬੋਧਨ, ਇਹ ਸਰੀਰਾ ਮੇਰਿਆ, ਉਸ ਸਰੀਰ ਨੂੰ ਸੰਬੋਧਨ ਕੀਤਾ ਹੈ। ਪ੍ਰਬੰਧ ਕਾਵ ਦਾ ਨਮੂਨਾ ਹੈ, ਔਰ ਪ੍ਰਬੰਧ ਕਾਵ ਦੇ ਅੰਦਰ ਜਿਹੜੇ ਸਾਰੇ ਬੰਧ ਹੁੰਦੇ ਨੇ ਉਹ ਜਿਹੜੇ ਸਾਰੇ ਪਦ ਹੁੰਦੇ ਨੇ ਉਹ ਕੀ ਹੁੰਦੇ ਆ, ਬੰਧੇ ਹੁੰਦੇ ਹੈ, ਇੱਕ ਦੂਜੇ ਨਾਲ ਬੰਧੇ ਹੁੰਦੇ ਆ, ਵਿਚਾਰ ਇੱਕ ਦੂਜੇ ਨਾਲ ਬੰਨੇ ਹੁੰਦੇ ਹੈ, ਔਰ ਸਾਰੇ ਵਿਚਾਰ ਹੈ ਜਿਹੜੇ ਉਹ ਮਿਲ ਕੇ ਇੱਕ ਵਿਚਾਰ ਹੈ ਉਹਨੂੰ ਪਰਪੱਕ ਕਰਦੇ ਆ, ਪੱਕਾ ਕਰਦੇ ਹੈ। ਔਰ ਇਸ ਵਿੱਚ ਜਿਹੜਾ ਵਿਸ਼ਾ ਹੈ ਉਹ ਗੁਰੂ ਦੀ ਸਹਾਇਤਾ ਨਾਲ ਪਰਮਾਤਮਾ ਦੀ ਪ੍ਰਾਪਤੀ ਹੈ। ਭਾਵੇਂ ਮਨ ਦੀ ਗੱਲ ਕਰੇ, ਭਾਵੇਂ ਅੱਖਾਂ ਦੀ, ਜੀਭ ਦੀ, ਕੰਨਾਂ ਦੀ, ਸਰੀਰ ਦੀ, ਹਰ ਇੱਕ ਜਿਹੜਾ ਸਰੀਰ ਦਾ ਅੰਗ ਹੈ
मन है, अखा है, जीव है, कन है, शरीर है, इन हर एक जड़ा अपना शरीर का अंग है उस तो संबोधनी सुर के अपील की गई है कि उसने परमात्मा के नाल जुड़ना हैगा है। गुरु की सहायता नाल परमात्मा नाल जुड़ना है, परमात्मा की बंदगी दे नाल जुड़ना है। यह जड़ी है गल जो अनंत साहब की बाणी के अंदर दसी गई है। तो इस दे विच अनुप्रास अलंकार का अलंकार की वरतों हुई है, भी ये शरीरा मेरिया हर तू मैं जोत रखी ता तू जग मैं आया जोत रखी तुद विच, तो इस विच की बाणी का दोहराव हो रहा है और अनुप्रास अलंकार का प्रयोग हुआ है। अनुप्रास अलंकार की होता कि एक अखर है जेड़ा वो वार वार आ सकता है, एक वर्ण है जेड़ा वह भी वार वार आ सकता है, जमें ए मन मेरे आ मन और मेरे आ मैं जेड़ा बार बार आ रहा है, तो अनुप्रास अलंकार है। जो आप अलंकार पढ़ा तो उस विच विस्तार जी है वह चर्चा करेंगी करांगे। आपां एसी अनंत साहब की बाणी के बारे आपां चर्चा की थी, जिहड़ी श्री गुरु अमरदास जी ने लिखी है।